ਜਦੋਂ ਕੋਈ ਮਾੜਾ ਜਿਹਾ ਨੁਕਸਾਨ ਨਿਕਲਿਆ ਜਾ ਕੇ ਬਾਹਰ ਮਾਰ ਦੇਣ ਵਾਲੀ ਜੀ ਉਹਨਾਂ ਕੋਲੇ ਕੋਈ ਇਹ ਚੀਜ਼ ਦੀ ਨਹੀਂ ਵੀ ਗੱਲ ਜਾ ਕੇ ਬਾਹਰ ਮਾਰ ਦੇਣਾ ਇਹਦਾ ਮਤਲਬ ਕਿ ਐਮਾਜ਼ਨ ਤੇ ਵਿਕ ਰਿਹਾ ਇਹਦੇ ਵਿੱਚ ਕੁਛ ਵੀ ਧੱਕਾ ਵੀ ਹੈ ਨਹੀਂ ਬਾਕੀ ਬਿਲਕੁਲ ਦੇਸੀ ਹੈ ਮੇਰੇ ਜਮਾਂ ਪਿਓਰ ਦੇਸੀ ਹੈ ਕੋਈ ਡਿਗਰੀ 5 ਸਾਲ ਦੀ ਹੁੰਦੀ ਕੋਈ ਡਿਗਰੀ 10 ਸਾਲ ਦੀ ਹੁੰਦੀ ਹੈ 10 ਸਾਲ ਤੋਂ ਵੱਧ ਐ ਨਹੀਂ ਥੱਲੇ ਹੀ ਹੁੰਦੀਆਂ ਕੋਈ ਵੀ ਡਿਗਰੀ ਕਰਦਾ ਬੰਦਾ ਕੋਈ ਵੀ ਆ ਸਾਡੀ ਤਾਂ ਡਿਗਰੀ 38 ਸਾਲ ਦੀ ਹੋ ਗਈ ਜੀ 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 38 ਸਾਲ ਹੋ ਗਏ ਕੰਮ ਕਰਦਿਆਂ ਨੂੰ ਪੂਰੇ ਐਮਾਜ਼ਨ ਤੇ ਕਦੋਂ ਤੋਂ ਵੇਚ ਰਹੇ ਹੋ ਐਮਾਜ਼ਨ ਤੇ ਭਾਜੀ ਸਾਨੂੰ 2.5 ਸਾਲ ਹੋ ਗਏ अच्छा 2.5 साल हो गए पहला तो देखो मैं तुम्हें पहले पर ये भी है व्याज तुसी Amazon तो कढ़ के देते भी सानू बेस्ट सेलर दा अवार्ड मिलया उनां तो अच्छा जी Amazon तो बेस्ट सेलर दा अवार्ड मिलया वा ओ सब तो वध विकन वाला तेल भी Amazon ते आज तक दा आनंद हर वेले ही होणगे अच्छा जी इहदा भी तुसी उत्ते चेक कर सकदे हो साडीआं छत्तां उपर लिखीआं सब तो वड्डी गल आ गारंटी साडी लिखी होई है जिहड़ी कि अज तक किसे दी लिखी नहीं होई है किसे दी भी लिखी होई अज तक जी जी पुराना तो बोर्ड ही देख लिया मैं बाहर बोर्ड दिखाई है अज तो 20 साल पहला तो बोर्ड लगे कोई अज का नहीं है मैं कोई अज नहीं बनाता पुराना 20 साल तो बोर्ड लगे जिहड़ी चीज ए डब्बी ते लिखी ओही ओह ते लिखी हुई है जे कोई कह दे एक शीशी ले जाके भी मैनू तो भी राम नहीं आया फिर ना ओही अगले नूं पहला दसीदा अच्छा ਪਹਿਲਾਂ ਦੀ ਇਹਦੇ ਤੇ ਲਿਖਿਆ ਹੋਇਆ ਵੀ ਸਿੰਸ 1950 ਹਾਂਜੀ ਹਾਂਜੀ 1950 ਇਹ ਉਦਾਂ ਹੀ ਕਿਤੇ ਕਾਲੀ ਕਾਲੀ ਚ ਲਿਖਤਾ ਜਾਂ ਫਿਰ ਸੱਚੀ 1950 36 ਸਾਲ ਤਾਂ ਦੇਖੋ ਮੈਨੂੰ ਕੰਮ ਕਰਦੇ ਨੂੰ ਹੋਗੇ 36 ਸਾਲ ਅੱਛਾ ਜੀ ਹੌਲੀ ਹੌਲੀ ਪਹਿਲਾਂ ਅਸੀਂ ਇੱਥੇ ਡੱਬੀਆਂ ਨਿਭਾ ਕੇ ਦੇਈ ਜਾਂਦੇ ਸੀਗੇ ਅੱਜ ਤੋਂ 20 ਸਾਲ ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਉਦੋਂ ਕੋਈ ਆ ਡੱਬੀਆਂ ਨਹੀਂ ਹੁੰਦੀਆਂ ਇਕੱਲੀਆਂ ਸ਼ੀਸ਼ੀਆਂ ਹੁੰਦੀਆਂ ਸੀਗੀਆਂ ਹਾਂਜੀ ਬੋਤਲ 'ਚ ਤੇਲ ਬਣਾ ਲਈਦਾ ਸੀ ਤਕਨੀਕ ਬਦਲੀ ਭਰ ਕੇ ਦੇਈ ਜਾਂਦੇ ਭਰ ਭਰ ਕੇ ਦੇਈ ਜਾਂਦੇ ਅੱਛਾ ਜੀ ਹੁਣ ਜਿਉਂ-ਜਿਉਂ ਕੰਪਿਊਟਰ ਯੁੱਗ ਆਇਆ ਨਵਾਂ ਆਇਆ ਹੌਲੀ ਹੌਲੀ ਇੰਟਰਨੈਟ ਤੇ ਪਤਾ Amazon ਤੇ ਪਤਾ Amazon ਤੇ ਚੱਲ ਰਿਹਾ ਤੁਸੀਂ Amazon ਤੇ ਦੇਖ ਲਓ ਉਹਦੇ ਵਿਊ ਦੇਖ ਲਓ Amazon ਤੇ ਵੀ ਆ ਜੀ ਜੀ ਮੀਸ਼ੂ ਤੇ ਵੀ ਆ ਜੀ ਮੀਸ਼ੂ ਐਪ ਆ ਮੀਸ਼ੂ ਤੇ ਵੀ ਚੱਲਦਾ ਵਾ ਜੀ ਉਹਨਾਂ ਦੇ ਦੇਖ ਲਓ ਵਿਊ ਦੇਖ ਲਓ ਜੀ ਜੀ Amazon ਤੇ ਦੇਖ ਲਓ ਤੁਹਾਨੂੰ ਸਾਰਾ ਪਤਾ ਲੱਗ ਜੂ ਉੱਥੇ ਕੀ ਆ ਕੀ ਨਹੀਂ ਆ ਜੀ ਕਿਉਂਕਿ ਕੋਈ ਰਿਮਾਉਂਡਿੰਗ ਕਰਾਉਂਦਾ ਕੋਈ ਕੈਰਾਟੀਨ ਕਰਾਉਂਦਾ ਇਹ ਡਰਾਇਰ ਲਾ ਰਹੇ ਆ ਜਿੱਲਾ ਡਰਾਇਰ ਬਾਕੀ ਸਪਰੇ ਆ ਰਹੇ ਨੇ ਜਿਹੜੇ ਆ ਇਹ ਨਿਰਾ ਤਜਾਬ ਆ द टीवी एन आर आई वेख रहे हो तुसीं अज मुल्लापुर दाखा लुधियाने पहुँचे हुए हैं एक तेल की बहुत चर्चा सुन रहे सी बीते कई दिन तो यह तेल है जी आ उसकी डब्बी है आनंद हर्बल हेयर ऑयल इहदा नाम आनंद तां रखता पर की ये सच्ची आनंद दिंदा है हेयर ऑयल है ये की काम करता है की इस दे फायदे ने की नुकसान ने वो सारे जानने दे लई आपां जिस जगह पर यह ऑयल प्रोड्यूस होंगे जिथे बनाते हैं तो जेडे इस सेल करते हैं उन्होंने कोल ही पहुँचे हाँ एक बड़ी खास चीज़ इतने आके देखी है कि बहुत पुराना बोर्ड एक इतने लग्या हुआ जिहड़ा किते ना किते ये तो यकीन दवाउंदा है कि नहीं ये पुराने बंदे ने चिर तो ये काम कर रहे ने भरोसेयोगता भी होगी जेकर इन्ने साल तो बैठे हुए ने साडे नाल भाई कुलविंदर सिंह कहिंदा हुणी मौजूद ने जेडे कि सारा प्रबंध देखते हैं इन्हां दे वल्लों ही ये ऑयल जेड़ा है इस समय मार्केट दे विच वेचिया जाता है उन्हों का स्वागत करते हैं उन्होंने तो जाणांगे इस विषय से सारा कुछ इस तेल के बारे सत श्री अकाल भाई जी सब तो पहला तुहाडा तेल जेड़ा है हर्बल ऑयल है इहदा नाम सुन के तुहाडे कोल पहुंचे हां हांजी हांजी पहला सवाल यही है भी मार्केट च बड़े तेल विकदे ने तुहाडे वाले ते ही क्यों भरोसा करिए भरोसा क्यों करो सारा कुछ ये लिखे लगे देखो पहली तो साढ़िया शर्तों पर लिखी हुई सब तो वड्डी गल गरंटी साड़ी लिखी हुई है जिहड़ी कि अज तक किसी की लिखी नहीं हुई है किसी की भी लिखी हुई अज तक जो शर्त लिखी वाल झड़न तो रोकदा वाला ग्रोथ करदा वाला च गंजापन हो पचास साल तो उपर जाके तीह चाली साल जाके गंजा पै जाता बना हाँ जी वाल झड़ते या झड़ते नाल गंजापन पै जाता वा उन्होंने भी रोकता वाल आ भी जाते गंजे पाते हैं अच्छा जी बिल्कुल पहला तो वाल झड़ते हैं जेडे झड़नों तकरीबन तीन शीशिया का कोर्स होंगे अच्छा जी हाँ बेयर गरंटी तीन शीशिया कह दे एक शीशी ले जाके भी मैं आराम नहीं आया फिर ना कोई अगले पहले दसीदा अच्छा एक शीशी ना झड़दों रुक जाएंगे एक शीशी ना झड़दों रुक जाएंगे कोई गल नहीं है पर जो पूरा सॉलिड काम है वो तीन शीशिया नहीं होना ठीक है जड़ तो जेड़ी समस्या जड़ तो समस्या तिन्ना ही होना वा अच्छा एक ना हट जाएंगे दोबारा फिर झड़ लग पैणगे अच्छा जी जे उन्हों विच छड़ दोगे दोबारा फिर झड़ लग पैणगे वो तुसी साफ कहने हो कि पहले कहीं कहीं धोके कही दा ना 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 पहले कहीं दा हुण कई वारी अगला भी अकल जाके कहंदा मैं तां साडे नहीं मेरे उन्हों पुछी दा किन्नियां लगिया अगला ना एक फिर उन्हों पहले तां भी असीं वीरै पहलां तां अगले नूं कहा होया वा अगले नूं दस्सिया वी तीन वर्तनियां पैणगियां ते वर्तनियां भी तन्नी पैंदियां वा बाकी जो लिखिया वा वाल सिकरी होवे
वाल झड़ते हैं 15 तो लेके 20 दिनों के ਇਹਦੇ ਵਾਲ ਝੜਨੋਂ ਰੁਕ ਜਾਂਦੇ ਆ ਜਿਹੜੇ ਝੜਦੇ ਆ ਵਾਲ ਜੀ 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 ਬਾਕੀ ਵਾਲਾਂ ਦੀ ਗਰੋਥ ਗਰੋਥ ਕੀ ਬਾਕੀ ਯਾਰ ਜਿਹੜੇ ਜਿਹੜੇ ਜਿੰਨੇ ਅੱਜ ਤੱਕ ਨਾ ਚਲੋ ਅਸੀਂ ਡੱਬੀ ਦੇ ਵਿੱਚ ਉੱਪਰ ਮੈਂਸ਼ਨ ਨਹੀਂ ਕੀਤਾ ਹੈ ਹਾਂ ਜੀ ਜਿਹੜਾ ਕੋਈ ਵਾਲ ਲੈ ਕੇ ਜਾਂਦਾ ਜਿਨ੍ਹਾਂ ਦੇ ਵਾਈਟ ਵਾਲ ਆ ਉਮਰ ਤੋਂ ਪਹਿਲਾਂ ਆ ਜਾਂਦੇ ਮੰਨ ਲਓ 20 ਸਾਲ ਤੋਂ 25 ਸਾਲ ਤੋਂ ਪਹਿਲਾਂ ਆ ਜਾਂਦੇ ਆ ਬਲ ਕੇ ਉਮਰ ਹਾਲੇ 19 ਪੁੱਗੀ ਨਹੀਂ ਹੁੰਦੀ ਜਿਹੜਾ ਵਾਈਟ ਵਾਲ ਪਹਿਲਾਂ ਆ ਜਾਂਦੇ ਆ ਉਹਨਾਂ ਦਾ ਬਹੁਤ ਵਧੀਆ ਰਿਜ਼ਲਟ ਆ ਮਹਾਰਾਜ ਦੀ ਕਿਰਪਾ ਨਾਲ ਅੱਛਾ ਜੀ ਬਹੁਤ ਸੋਹਣਾ ਰਿਜ਼ਲਟ ਆ ਜਿਨ੍ਹਾਂ ਦੇ ਵਾਈਟ जिम्मेवार बैठे कोई भी रौला शो कर दे जिम्मेवार दुनिया सारे तरह की है हर तरह की है हर तरह चलना पैंदा उस हिसाब नाल जो कहिंदा उहनूं कर भी दिंदे लै भाई आपदा जिथे सानूं पता लगे भी गलत पहलां दी इहदे ते लिखिया होया भी सिंस 1950 हांजी हांजी 1950 इह उदां ही किते काली काली च लिखता जां फिर सच्ची 1950 तां 38 साल तां देखो मैनूं कम करदे नूं होगे 38 साल अच्छा जी आ कम करदे नूं मैनूं खुद नूं 38 साल हो गए आपूआ पहलां मैं जिथे कम करदा सी मेरा उस्ताद जी पहलां उहनां तों मैं कम इह कोई बणाउंदे हुंदे सी पहलां अच्छा जी जिथे मेरे साडे रिश्तेदारी सी आपदे साडे जिना मेरा उस्ताद सी वह भी कम बनाते उन्होंने अतेल सी उदू बाद मैं चलो उन्हें चेंज की मैं वो नहीं रखा तो मैं उन्हें चेंज करती हौली हौली पहला असं इतने डब्बिया च पा के देते अज तो 20 साल पहला अज तो 10 साल पहला उदो कोई आ डब्बिया नहीं होंगे कलिया शीशियां होंगे सी बोतल च तेल बना लीजा बड़िया भर के दी जाते भरक भर के दी जाइए हम ज्यों ज्यों कंप्यूटर युग आया नवा आया हौली हौली इंटरनेट से पाता एमाजोन से पाता एमाजोन से चल रहा एमाजोन से देख लो वो व्यू देख लो एमाजोन से भी आ मीशू ते भी आ मीशू ऐप है मीशू ते भी चलता वा उन्हां दे देख लो व्यू देख लो एमाजोन ते देख लो तुहानूं सारा पता लग जाऊ उत्थे की आ की नहीं आ ते उदों बाद बलता नाल डब्बियां बलदियां जिवें मान लो हुण इहदा टैक्स भी दिंदे आ नाल जीएसटी दिंदे आ क्योंकि एमाजोन हो गया मीशू हो गया आपां जीएसटी तों बिना इहनां ते लॉन्च कर ही नहीं सकदे ਜਿੰਨਾ ਚਿਰ ਜੀਐਸਟੀ ਨਹੀਂ ਦਿੰਦੇ ਇਹਨਾਂ ਤੇ ਲਾਉਂਜ ਨਹੀਂ ਕਰ ਸਕਦੇ ਜੀ ਜੀ ਇੱਕ ਹੋਰ ਗੱਲ ਇਹਦੇ ਬਾਰੇ ਜ਼ਰੂਰ ਦੱਸਿਓ ਵੀ ਇਹ ਟੈਸਟਡ ਵਗੈਰਾ ਵੀ ਹੈ ਕਿਤੇੋਂ ਜਾਂ ਬਸ ਇਹ ਤੁਸੀਂ ਕਹਿ ਰਹੇ ਆ ਵੀ ਐਦਾਂ ਐਦਾਂ ਅਸੀਂ ਇੰਨੇ ਸਾਲ ਤੋਂ ਵੇਚ ਰਹੇ ਆ ਕਿਤੋਂ ਕਿਤੋਂ ਟੈਸਟਡ ਹੈ ਇਹ ਟੈਸਟਡ ਵੀਰੇ ਉਹੀ ਗੱਲ ਆ ਟੈਸਟਡ ਦੇਖੋ ਟੈਸਟਡ ਤੋਂ ਬਿਨਾ ਐਮਾਜ਼ਾਨ ਤੇ ਵਿਕ ਹੀ ਨਹੀਂ ਸਕਦਾ ਹਾਂ ਟੈਸਟਡ ਤੋਂ ਬਿਨਾ ਐਮਾਜ਼ਾਨ ਤੇ ਵਿਕ ਹੀ ਨਹੀਂ ਸਕਦਾ ਨਾ ਮੀਸ਼ੂ ਤੇ ਨਾ ਵੇਚਦੇ ਅੱਛਾ ਜੀ ਉਹ ਪਹਿਲਾਂ ਭਾਲਦੇ ਵੀ ਪਹਿਲਾਂ ਜੀਐਸਟੀ ਲੈ ਕੇ ਆਓ ਇਹਦਾ ਜੇ ਜੀਐਸਟੀ ਹੋਊ ਤਾਂ ਉੱਥੇ ਵਿਕੂ ਨਹੀਂ ਵਿਕੂਗਾ नहीं बाकी जिहड़ी साइंटिफिक तरीके नाल जी मेडिकली इहने टेस्टड होना है भी हां यार कोई गलबात हैगी या तेज जा फिर इहदे च कोई मिलावट नहीं ना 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 बिल्कुल मिलावट नहीं कोई 100% क्योंकि मिलावट होवे तां Amazon लैंदा ही नहीं अच्छा जी Amazon ओह चीज है Amazon पहलां जदों आपां कोई भी प्रोडक्ट लॉन्च करदा ना पहलां ओह आदियां लैबोरेटरी तों चेक कराउंदा वा लैबोरेटरी तों चेक कराउंदा कल्ली कल्ली चीज जित्तों ही माड़ी जी कोई गलती आ गई जाके बाहर मार देण वाली जी Amazon लैबोरेटरी तों पहलां अपनी तों सारा कुछ आ जिहड़े भी कोई चीज लॉन्च करदा प्रोडक्ट करदा ਜਦੋਂ ਕੋਈ ਮਾੜਾ ਜਿਹਾ ਨੁਕਸਾਨ ਨਿਕਲਿਆ ਜਾ ਕੇ ਬਾਹਰ ਮਾਰ ਦੇਣ ਵਾਲੀ ਜੀ ਉਹਨਾਂ ਕੋਲੇ ਕੋਈ ਇਹ ਚੀਜ਼ ਦੀ ਨਹੀਂ ਵੀ ਨਹੀਂ ਗੱਲ ਜਾ ਕੇ ਬਾਹਰ ਮਾਰ ਦੇਣਾ ਇਹਦਾ ਮਤਲਬ ਕਿ Amazon ਤੇ ਵਿਕ ਰਿਹਾ ਇਹਦੇ ਵਿੱਚ ਕੁਛ ਵੀ ਡੱਕਾ ਵੀ ਹੈ ਨਹੀਂ ਹੈ ਬਾਕੀ ਬਿਲਕੁਲ ਦੇਸੀ ਹੈ ਵੀਰੇ ਜਮਾ ਪਿਓਰ ਦੇਸੀ ਹੈ ਜੀ ਜੀ ਹਾਂਜੀ ਹਾਂਜੀ ਤੇ ਇਹ ਤਾਂ ਹੋ ਗਿਆ ਵੀ ਬੀਬੀਆਂ ਭਾਈਆਂ ਦੋਵਾਂ ਲਈ ਇਹ ਬਣਾਇਆ ਹੋਇਆ ਹੈ ਜਿਹਦਾ ਤਸਵੀਰ ਤਾਂ ਮੈਂ ਦੇਖ ਰਿਹਾ ਹਾਂ ਵੀ ਦੋਨਾਂ ਦੀ ਲਾਈ ਹੋਈ ਹੈ ਤੇ ਬੀਬੀਆਂ ਭਾਈਆਂ ਲਈ ਬਣਾਇਆ ਉਸ ਤੋਂ ਬਾਅਦ ਇਹ ਜਿਹੜੇ ਸਿਰ ਦੇ ਵਾਲ ਆ ਬੀਬੀਆਂ ਦੇ ਵੀ ਭਾਈਆਂ ਦੇ ਉਹਨਾਂ ਲਈ ਤੇ ਦਾੜੀ ਤੇ ਵੀ ਪ੍ਰੋਪਰ ਉਦਾਂ ਹੀ ਦਾੜੀਆਂ ਮੁੱਛਾਂ ਤੇ ਵੀ ਪ੍ਰੋਪਰ ਕੰਮ ਕਰਦਾ ਬਿਲਕੁਲ ਦਾੜੀ ਮੁੱਛਾਂ ਦੇ ਵੀਰੇ ਹਾਂ ਦਾੜੀ ਲੇਡੀਜ਼ ਦੇ ਵਾਲ ਝੜਦੇ ਹੁਣ ਜੈਂਟਸ ਦੇ ਵਾਲ ਝੜਦੇ ਆ ਜਾਂ ਜਿਨ੍ਹਾਂ ਦੇ ਕੀੜਾ ਨਹੀਂ ਗੋਲ ਗੋਲ ਕੀੜਾ ਲੱਗ ਜਾਂਦਾ ਹਾਂਜੀ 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 ਵਿੱਚੋਂ ਸਾਫ ਕਈਆਂ ਦੇ ਲੇਡੀਜ਼ ਦੇ ਵਿੱਚੋਂ ਬਹੁਤ ਨਿਕਲ ਜਾਂਦੇ ਆ ਹਾਂਜੀ ਬਾਕੀ ਸਾਡਾ ਪੇਜ ਹੈਗਾ ਪੇਜ ਤੇ ਦੇਖ ਲਓ ਪੇਜ ਤੇ ਤੁਹਾਨੂੰ ਰਿਜ਼ਲਟ ਆਪੇ ਪਤਾ ਲੱਗ ਜਾਊਗਾ ਕਿੰਨਿਆਂ ਦੇ ਵਿੱਚੋਂ ਐ ਨਿਕਲੇ ਸਾਫ ਹੋਏ ਇੰਸਟਾਗ੍ਰam ਪੇਜ ਤੇ ਇੰਸਟਾਗ੍ਰam ਤੇ ਪੇਜ ਆ ਉੱਤੇ ਰਿਵਿਊ ਪਾਉਂਦੇ ਹੋ ਤੁਸੀਂ ਵੀ ਪਾਏ ਉੱਤੇ ਹੀ ਹੈਗੇ ਵੀ ਅੱਛਾ ਜੀ ਇੰਸਟਾਗ੍ਰam ਦੇ ਪੇਜ ਬਣਿਆ ਉੱਤੇ ਵੀਊ ਹੈਗੇ ਉੱਤੇ ਦੇਖ ਸਕਦੇ ਅੱਛਾ ਜੀ ਇਹ ਤੁਹਾਨੂੰ ਜਿੱਦਾਂ ਇਹ ਫੁਰਨਾ ਤੁਹਾਡੇ ਬਜ਼ੁਰਗਾਂ ਨੂੰ ਫੁਰਿਆ ਹੋਊਗਾ ਵੀ ਕਿੱਦਾਂ ਨਾਈ ਦਾ ਕੰਮ ਇੱਕ ਤਰ੍ਹਾਂ ਦੇ ਵਾਲ ਤਾਂ ਕੱਟੀ ਜਾਂਦੇ ਸਾਰੇ ਸ਼ਹਿਰ 'ਚ 36 ਦੁਕਾਨਾਂ ਹੋਣਗੀਆਂ ਪਰ ਤੁਸੀਂ ਇੱਕ ਲੀਹ ਪਾੜ ਕੇ ਕੰਮ ਸ਼ੁਰੂ ਕੀਤਾ ਤੁਸੀਂ ਇੱਕ ਹਰਬਲ ਆਇਲ ਬਣਾਇਆ ਲੋਕਾਂ ਲਈ ਜਿਹੜੀਆਂ ਸਮੱਸਿਆਵਾਂ ਆਮ ਤੌਰ 'ਤੇ
नहीं हल होंदिया। नहीं तो आम तौर पर जिहड़ा एक हेयर सलून हुंदा है उत्थे कोई भी आउंदा गाहक उन्हें बाल कटाउणे हुंदे, दाढ़ी सैट करवाउणी हुंदी है, बस उन्हें चले जाना, इन्ना कि रिश्ता नाता हुंदा। पर तुसी उत्तो अगे वधे हो, तुसी एक कार्बल ऑयल तैयार कीता है। जदों ये वाली प्राप्ति देखते हैं अपनी भी असी ये चीज़ अलग करते हैं तो शहर के जिहड़े लोग तुहाडे तों आउंदे ने उन्हां दा नज़रिया किहो जिहा हुंदा तुहाडे भरोसे योग्यता साडे च लोकां दी बनी हुई है। फिर हुण अगे जी गल आपां गल कर लईए इस तेल दी, इहदे विच पाया की है जे तुसीं साडे दर्शकां नूं दस दिओ। इह गल नहीं भी उहनां ने घरे बना लैणा, पर जरूर तुसीं इह चीज़ दस्सिओ भी इहदे विच की इदां दा पाया कि लोक इहदे नाल संतुष्ट हुंदे ने, वधिया रिजल्ट इहदा मिल रिहा लोकां। देसी वीरे देसी चीज़ां हुंदियां सारियां। देखो दसदा तां कोई वी आपदा नुकदा नहीं दसदा, कोई बंदा वी नुकदा। जे मैं दसूंगा तां मैं गल दसूंगा। हाँ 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 ठीक है, जे मैं तुहानूं दसूंगा तां मैं तुहानूं जे तुसीं चीज़ां जिहड़ियां पाउंदे आ पर सारी देसी आ, बिल्कुल देसी प्योर आ। इक वी कुछ होर करदे उहदे विच कोई दूजी एमी कोई एमी गल होवे कोई वी ਆਪਾਂ ਉਹ ਚੀਜ਼ ਦੇ ਜ਼ਿੰਮੇਵਾਰ ਹਾਂ। ਕੋਈ ਵੀ ਬੰਦਾ ਸ਼ੋਅ ਕਰਦਾ ਵੀ ਇਹਦੇ ਵਿੱਚ ਕੋਈ ਕਮੀ ਗੱਲ ਆ ਜਾਂ ਕੋਈ, ਆਪਾਂ ਉਹ ਚੀਜ਼ ਦੇ 100% ਜ਼ਿੰਮੇਵਾਰ। ਅੱਛਾ ਜੀ, ਤੇ ਅੱਜ ਤੱਕ ਫੇ ਕਿਹੜੇ ਕਿਹੜੇ ਦੇਸ਼ ਤੱਕ ਪਹੁੰਚਾਤਾ ਤੁਸੀਂ ਆਪਣਾ? ਦੇਸ਼ ਬਾਹਰ ਸਾਰੇ ਵੀਰੇ ਤੁਹਾਡੇ NRI ਚੱਲਣ, ਬਾਹਰ ਜਾਣ ਨੂੰ ਚਲੋ ਜੋ ਤਕਰੀਬਨ ਸਾਰੀਆਂ ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਨੇ ਇੱਥੇ ਇੰਡੀਆ ਮੰਗਾਉਣਾ, ਇੰਡੀਆ ਦਾ ਕੋਰੀਅਰ ਹੀ ਸਾਡਾ ਜਾਂਦਾ ਵਾ। ਹਾਂਜੀ, ਸਾਰੇ ਇੰਡੀਆ ਦੇ ਪੰਜਾਬ ਦੇ ਵਿੱਚ ਜਾਂਦਾ। ਹਾਂਜੀ, ਪੰਜਾਬ 'ਚ ਅਸੀਂ  850 ਰੁਪਏ ਦੇ ਵਿੱਚ ਭੇਜਦੇ ਹਾਂ। ਅੱਛਾ ਜੀ, ਪੰਜਾਬ 'ਚ ਕਿਤੇ ਵੀ ਮੰਗਾ ਲੈ ਕੋਈ 850 ਦੇ ਵਿੱਚ ਜਾਂਦਾ। ਤੇ ਪੰਜਾਬ ਦੀ ਹਦੂਦ ਤੋਂ ਬਾਹਰ ਚਲੇ ਜਾਓ ਹੋਰ ਇੰਡੀਆ ਦੇ 900 ਰੁਪਏ, ਮੰਨ ਲਾ ਇੰਡੀਆ ਦੇ ਵਿੱਚ 900 ਰੁਪਏ ਤੇ ਫੇਰ ਹੋਰ ਕਿਸੇ ਦੇਸ਼ 'ਚ ਬਾਹਰ ਕੰਟਰੀਆਂ ਬਾਹਰ ਜਾਂਦਾ 3 ਸ਼ੀਸ਼ੀਆਂ ਦਾ ਕੋਰਸ ਹੈ, ਬਾਹਰ 7100 ਰੁਪਏ ਦਾ। ਅੱਛਾ ਜੀ, ਬਾਹਰਲੀ ਕੰਟਰੀ 3 ਸ਼ੀਸ਼ੀਆਂ ਇਕੱਠੀਆਂ ਜਾਂਦੀਆਂ ਨੇ 3 ਸ਼ੀਸ਼ੀਆਂ। ਅੱਛਾ, ਮੰਗਾਉਣ ਨੂੰ ਤਾਂ ਘੱਟ ਵੀ ਮੰਗਾ ਲੈ ਪਰ ਕੋਰਸ ਤਿੰਨਾਂ ਦਾ ਵਾ, ਕੋਰਸ ਤਿੰਨਾਂ ਦਾ, ਇਕੱਲੀ ਇਕੱਲੀ ਕਰਕੇ ਮੰਗਾਉਗਾ ਮਹਿੰਗੀ ਪਊਗੀ। ਅੱਛਾ ਜੀ, ਇਕੱਲੀ ਇਕੱਲੀ ਕਰਕੇ ਕਈ ਚਲੋ ਇੱਥੋਂ ਜਾਂਦੇ ਨਾਲ ਜਾਣ ਲੱਗੇ ਆਪ ਲਈ ਜਾਂਦੇ ਆ, ਨਾਲ ਲਈ ਜਾਂਦੇ ਜਾਣ ਲੱਗੇ ਆ। ਅੱਛਾ ਜੀ, ਉਸ ਕਰਕੇ ਇਕੱਲੀ ਇਕੱਲੀ ਚੀਜ਼ ਮਹਿੰਗੀ ਪੈਂਦੀ ਆ। ਸਹੀ ਗੱਲ ਹੈ। ਸੋ ਇਹ ਜਦੋਂ ਫਿਰ ਤੁਸੀਂ ਤੇਲ ਬਾਹਰ ਭੇਜਦੇ ਹੋ, ਬਾਹਰ ਜਦੋਂ ਲੋਕ ਵਰਤਦੇ ਨੇ ਫਿਰ ਉਹਨਾਂ ਦੇ ਰਿਵਿਊ ਤੁਹਾਨੂੰ ਫੋਨ ਕਾਲਾਂ ਆਉਂਦੀਆਂ ਹੋਣਗੀਆਂ? ਬਾਹਰ ਲੈ ਵੀ ਨੇ ਪੂਰਾ ਬਾਹਰ ਕੁਦਰਤੀ ਗੱਲ ਆ, ਜਦੋਂ ਕੋਈ ਆਪਣਾ ਇਧਰੋਂ ਜਦੋਂ ਆਪਣਾ ਭਾਈਚਾਰਾ ਬਾਹਰ ਜਾਂਦਾ, ਬਾਹਰ ਜਾ ਕੇ ਵਾਲ ਲੋਕਾਂ ਦੇ ਝੜਦੇ ਬਹੁਤ ਇਕਦਮ। ਹਾਂ, ਸਟ੍ਰੈਸ ਬਹੁਤ ਆ, ਬਹੁਤ ਪਤਾ ਨਹੀਂ ਸਟ੍ਰੈਸ ਤਾਂ ਪਾਣੀ ਪਾਣੀ ਦੀ ਪ੍ਰੋਬਲਮ ਕੀ ਆ, ਬਹੁਤ ਜ਼ਿਆਦਾ ਝੜਦੇ ਆ, ਜਿੰਨੇ ਛੇਤੀ ਝੜਦੇ ਓਨੀ ਛੇਤੀ ਆਉਂਦੇ ਆ ਉੱਥੇ, ਕੁਦਰਤੀ ਗੱਲ ਹੈ। ਇੰਨਾ ਓਨਾ ਰਿਜ਼ਲਟ ਆਪਣੇ ਨਹੀਂ ਆਉਂਦਾ ਜਿੰਨਾ ਰਿਜ਼ਲਟ ਬਾਹਰ ਆਉਂਦਾ ਇਹਦਾ। ਅੱਛਾ ਜੀ, ਜਿਵੇਂ ਜਿਹੜੇ ਹਿਸਾਬ ਨਾਲ ਰਪਾਰ ਨਾਲ ਝੜਦੇ ਆ ਉਸੇ ਹਿਸਾਬ ਨਾਲ ਹੀ ਆਉਂਦੇ ਆ। ਇਹ ਤੇਲ ਦੀ ਇੱਕ ਜਾਣਕਾਰੀ ਜਿਹੜੀ ਮੈਂ ਲਾਉਣਾ ਲੈਣਾ ਚਾਹੁੰਦਾ ਨਿੱਜੀ ਤੌਰ 'ਤੇ ਉਹ ਇਹ ਆ ਵੀ ਤੇਲ ਤਾਂ ਠੀਕ ਹੈ ਤੁਸੀਂ ਦੇ ਰਹੇ ਹੋ, ਤੇਲ ਲਾਉਣ ਦੀ ਵਿਧੀ ਕੀ ਹੈ ਅਤੇ ਇਹਦੇ ਨਾਲ ਕੋਈ ਹੋਰ ਪ੍ਰੀਕੋਸ਼ਨ ਵੀ ਰੱਖਣੀ ਹੁੰਦੀ ਵੀ ਆਹ ਚੀਜ਼ ਨਹੀਂ ਕਰਨੀ ਜੇ ਤੇਲ ਲਾਉਣਾ ਤਾਂ? ਲਾਉਣਾ ਵੀਰੇ ਹੁੰਦਾ 2 ਟਾਈਮ ਹੁੰਦਾ ਇਹਦਾ ਲਾਉਣਾ, ਸਵੇਰੇ ਸ਼ਾਮ 2 ਟਾਈਮ। ਲੇਡੀਜ਼ 1 ਟਾਈਮ ਲਾ ਲਏ, ਲੇਡੀਜ਼ ਨੇ ਜਿਵੇਂ ਕਈ ਵਾਰੀ ਹਫ਼ਤੇ ਬਾਅਦ ਨਹਾਉਣਾ ਆਉਂਦਾ ਵਾ ਜਾਂ ਹਫ਼ਤੇ 'ਚ 2 ਵਾਰੀ ਨਹਾਉਣਾ ਆਉਂਦਾ, 1 ਟਾਈਮ ਲਾਉਣਾ ਦਿਲ ਦੇ ਵਿੱਚ। ਅੱਛਾ ਜੀ, ਉਹ ਵੀ ਹਲਕਾ ਹਲਕਾ ਜਣਾਂ ਦੇ ਵਿੱਚ ਨਾ ਚੌਂਚੇ ਤੋਂ ਲੈ ਕੇ 1.5 ਚਮਚਾ ਲਾਉਣਾ, ਉਹ ਤੋਂ ਵੱਧ ਨਹੀਂ ਲਾਉਣਾ। ਅੱਛਾ ਜੀ, ਕਈ ਵਾਰੀ ਕੋਈ ਵੱਧ ਵੀ ਲਾਵਾਂਗੇ ਵੱਧ ਨਾ ਵੀ ਝੜਨਗੇ ਵਾਲ। ਅੱਛਾ ਜੀ, ਜਾਨ ਬਿਲਕੁਲ। ਜੇ ਲੇਡੀਜ਼ ਮੰਨ ਲਾ ਕਈ ਵਾਰੀ ਆਪਾਂ ਫਾਇਦਾ ਲਾ ਵੀ ਜਿੰਨਾ ਵੱਧ ਲਾ ਲਾਂਗੇ ਉਹਨਾਂ ਛੇਤੀ ਲਾਹਾ ਕੱਟਣ ਵਾਲਾ ਕੰਮ ਹੋ ਜਾਂਦਾ, ਉਹਨਾਂ ਨੂੰ ਨੁਕਸਾਨ ਹੋਊਗਾ ਉਹਦਾ। ਇੱਕ ਬਾਈ ਜੀ ਇਹ ਚੀਜ਼ ਜ਼ਰੂਰ ਦੱਸਿਓ, ਠੀਕ ਹੈ ਜਿਹਨੂੰ ਸਮੱਸਿਆ ਹੈ ਉਹਨੇ ਨਾ ਤੇਲ ਵਰਤਣਾ ਹੀ ਵਰਤਣਾ, ਠੀਕ ਹੈ ਜੀ। ਜੇ ਕੋਈ ਆਮ ਸਧਾਰਨ ਬੰਦਾ ਜਿਹਦੀ ਬਿਲਕੁਲ ਵਾਲ ਠੀਕ ਨੇ, ਵਾਲ ਬਿਲਕੁਲ ਫਿੱਟ ਨੇ, ਹੈਲਥੀ ਨੇ, ਉਹ ਵਰਤ ਸਕਦਾ ਤੇਲ ਜਾਂ ਉਹ ਵਰਤ ਲਵੇ? ਨੈਚੁਰਲੀ ਵਰਤਦੇ ਵੀਰੇ, ਪਹਿਲਾਂ ਹੀ ਵਰਤਦੇ ਲੋਕ, ਕਿਉਂਕਿ ਅਗਲਾ ਗਾਂਹ ਵਾਲੇ ਸਮੱਸਿਆ ਤੋਂ ਡਰਦਾ ਜਦੋਂ ਕਿਸੇ ਨਾਲ ਦੇ ਤਾਂ ਮਤਲਬ ਗੰਜ ਪਗਲਾ ਦਾ ਪਹਿਲਾਂ ਬਹੁਤ ਲਾਉਂਦੇ ਪਹਿਲੇ ਲੋਕ, ਜਿਹਦੇ ਕੋਈ ਸਮੱਸਿਆ ਨਹੀਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਅੱਛਾ, ਉਹ ਅਗਲਾ ਜਿਵੇਂ ਨੈਚੁਰਲ ਤੇਲ ਆਪਾਂ ਕੋਈ ਹੋਰ ਲਾਈ ਜਾਂਦੇ, ਅਗਲਾ ਇਹ ਲਾਈ ਜਾਂਦਾ ਨਾਲ, ਹੋਰ ਵੀ ਤਾਂ ਲਾਉਣਾ ਹੀ ਆ, ਗਾਂਹ ਹੋਰ ਵੀ ਲਾਉਣਾ ਹੀ ਆ, ਉਹ ਵੀ ਲਾਉਣਾ, ਅਗਲਾ ਤਾਂ ਇਹ ਲਾਈ ਜਾਂਦਾ, ਕਿਉਂਕਿ ਅਗਲਾ ਕਹਿੰਦਾ ਗਾਂਹ ਨੂੰ ਸਮੱਸਿਆ ਤੋਂ ਡਰਦਾ ਕੋਈ ਵੀ ਅਗਲਾ। ਅੱਜ ਕੱਲ੍ਹ ਵਾਲਾਂ ਦਾ ਤੁਹਾਨੂੰ ਪਤਾ ਫੈਸ਼ਨ ਹਨ ਕਿ ਬੰਦਾ ਵਾਲਾਂ ਦਾ ਫੈਸ਼ਨ ਜ਼ਰੂਰੀ ਸਮਝਦਾ ਵਾ, ਇਹਦੇ ਕਰਕੇ ਪਹਿਲਾਂ ਹੀ ਡਰਦਾ ਅਗਲਾ ਲਾਈ ਜਾਂਦਾ, ਪਹਿਲਾਂ ਲਾਈ ਜਾਂਦੇ ਲੋਕ ਫੇਰਾ ਲਾ ਰਹੇ। ਇਹ ਸਮੱਸਿਆ ਆਉਂਦੀ ਕਿਉਂ ਆ? ਇੱਕ ਤਾਂ ਆਪਾਂ ਡਰਾਇਰ ਵੀ ਵਰਤਦੇ ਆ, ਫਿਰ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਆ ਗਏ ਵਾਲਾਂ ਨੂੰ ਲਾਉਣ ਦੇ, ਉਹ ਇਹਦਾ ਕਾਰਨ ਹੈਗੇ ਨੇ ਜਾਂ ਫਿਰ ਕਿਹੜੇ ਕਾਰਨ ਆ ਜਿਨ੍ਹਾਂ ਕਰਕੇ ਵਾਲ ਝੜਨੇ ਸ਼ੁਰੂ ਹੁੰਦੇ, ਸਿਕਰੀ ਪੈਂਦੀ ਆ, ਕੀੜਾ ਲੱਗ ਜਾਂਦਾ? ਇਹ ਸਮੱਸਿਆ ਦਾ ਜੜ ਕੀ ਆ, ਸ਼ੁਰੂ ਕਿੱਥੋਂ ਹੁੰਦੀ? ਜੜ ਪਾਈ ਜੀ, ਅੱਜ ਕੱਲ੍ਹ ਤੁਹਾਨੂੰ ਪਤਾ ਇੱਕ ਤਾਂ ਖੁਰਾਕਾਂ ਦਾ ਆਪਾਂ ਨੂੰ ਪਤਾ ਵੀ ਕਿੰਨਾ ਖੁਰਾਕਾਂ ਕਿਹੜੇ ਹਿਸਾਬ ਦੀਆਂ ਆ ਰਹੀਆਂ, ਇੱਕ ਇਹ 'ਚ ਕੈਮੀਕਲ, ਕਿਉਂਕਿ ਕੋਈ ਰਿਮੋਡਿੰਗ ਕਰਾਉਂਦਾ, ਕੋਈ ਕੈਰਾਟੀਨ ਕਰਾਉਂਦਾ, ਡਰਾਇਰ ਲਾ ਰਹੇ ਆ, ਜਿੱਲਾਂ ਡਰਾਇਰ, ਬਾਕੀ ਸਪਰੇਅ ਆ ਰਹੇ ਨੇ ਜਿਹੜੇ ਆ,
ਇਹ ਨਿਰਾ ਤੇਜ਼ਾਬ ਆ। ਜਿੰਨਾ ਵੀ ਮੰਨ ਲਓ ਡਰੈਰ ਹੋ ਗਈ, ਸਪਰੇ ਹੋ ਗਈਆਂ, ਜਿੱਲਾਂ ਹੋ ਗਈਆਂ, ਕੈਰਾਟਾਈਨ ਹੋ ਗਈ, ਰਮਾਉਂਡਿੰਗ ਹੋ ਗਈ, ਇਹ ਚੀਜ਼ਾਂ ਤੁਸੀਂ ਆਪ ਹੀ ਦੇਖਿਆ ਵੀ ਕਿੰਨਾ ਨੁਕਸਾਨ ਕਰਦੀਆਂ। ਤਕਰੀਬਨ ਜਿਹੜੇ ਵੀ ਮਸਲੇ ਆਉਂਦੇ ਆ ਜਿਹਨੂੰ ਪੁੱਛੀਦਾ, ਅਗਲਾ ਕਹਿੰਦਾ ਵੀਰੇ ਪਹਿਲਾਂ ਕੈਰਾਟਾਈਨ ਦਾ ਰਮਾਉਂਡਿੰਗ ਕਰਾਏ ਸੀਗੇ। ਇਹੀ ਕੰਮ ਲੇਡੀਜ਼ ਦਾ, ਲੇਡੀਜ਼ ਦਾ ਜਿਹਨੂੰ ਮਰਜ਼ੀ ਪੁੱਛ ਲਓ ਵਾਲ ਝੜਦੇ ਆ, ਕਿੰਨਾ ਚਿਰ ਹੋ ਗਿਆ ਝੜਦੇ ਨੂੰ, ਹਰ ਕਿੰਨੇ ਵੀਰ ਜੀ ਪਹਿਲਾਂ ਮੈਂ ਰਮਾਉਂਡਿੰਗ ਕਰਾਈ ਜਾਂ ਕੈਰਾਟਾਈਨ ਕਰਾਈ ਸੀ, ਉਦੋਂ ਬਾਅਦ ਚੜ੍ਹਨ ਲੱਗੇ ਚੜ੍ਹਨ ਲੱਗੇ ਬਸ। ਲਿਖਿਆ ਹੋਇਆ ਵੀ ਤੁਸੀਂ ਇਹਨੂੰ ਐਮਾਜ਼ੋਨ ਤੋਂ ਵੀ ਬਾਏ ਕਰ ਸਕਦੇ ਹੋ। ਪਹਿਲਾਂ ਤਾਂ ਪੰਜਾਬ ਦੇ ਲਈ ਵੀ ਮਾਣ ਵਾਲੀ ਗੱਲ ਹੈ ਵੀ ਪੰਜਾਬ ਦੇ ਪ੍ਰੋਡਕਟ, ਪੰਜਾਬ ਦਾ ਪ੍ਰੋਡਕਟ ਜਿਹੜਾ ਹੈ ਉਹ ਐਮਾਜ਼ੋਨ ਦੇ ਉੱਪਰ ਧੜੱਲੇ ਦੇ ਨਾਲ ਵਿਕ ਰਹੇ ਪੂਰੇ ਪੂਰੇ। ਐਮਾਜ਼ੋਨ ਤੇ ਕਦੋਂ ਤੋਂ ਵੇਚ ਰਹੇ ਹੋ? ਐਮਾਜ਼ੋਨ ਤੇ ਭਾਜੀ ਸਾਨੂੰ 2-2.5 ਸਾਲ ਹੋ ਗਏ। ਅੱਛਾ, 2-2.5 ਸਾਲ ਹੋ ਗਏ। ਪਹਿਲਾਂ ਤਾਂ ਦੇਖੋ ਮੈਂ ਤੁਹਾਨੂੰ ਪਹਿਲਾਂ ਤਾਂ ਸ਼ੀਸ਼ੀਆਂ ਪਾ ਕੇ ਵੇਚੀ ਜਾਂਦੇ ਕਿ ਜਦੋਂ ਦਾ ਚਲੋ ਐਮਾਜ਼ੋਨ ਤੇ ਅਸੀਂ ਦਾ ਕੰਟੈਕਟ ਕੀਤਾ ਉਹਨਾਂ ਨੇ, ਪਰ ਇਹ ਵੀ ਹੈ ਤੁਸੀਂ ਐਮਾਜ਼ੋਨ ਤੋਂ ਕੱਢ ਕੇ ਦੇਖਦੇ ਵੀ ਸਾਨੂੰ ਬੈਸਟ ਸੇਲਰ ਦਾ ਅਵਾਰਡ ਮਿਲਿਆ ਉਹਨਾਂ ਤੋਂ। ਅੱਛਾ ਜੀ, ਐਮਾਜ਼ੋਨ ਤੋਂ ਬੈਸਟ ਸੇਲਰ ਦਾ ਅਵਾਰਡ ਮਿਲਿਆ ਵਾ। ਉਹ ਸਭ ਤੋਂ ਵੱਧ ਵਿਕਣ ਵਾਲਾ ਤੇਲ ਵੀ ਐਮਾਜ਼ੋਨ ਤੇ ਅੱਜ ਤੱਕ ਦਾ ਆਨੰਦ ਹਰ ਵਲੇਰ ਹੀ ਹੋਣੀ ਹੈ। ਅੱਛਾ ਜੀ, ਇਹਦਾ ਵੀ ਤੁਸੀਂ ਉੱਥੇ ਚੱਕ ਕਰ ਸਕਦੇ ਹੋ ਜੀ, ਵੱਡੀ ਗੱਲ ਹੈ। ਅੱਜ ਵੀ ਵਿਕ ਰਿਹਾ, ਅੱਜ ਵੀ ਵਿਕ ਰਿਹਾ, ਬਾਹਰ ਵੀ ਸਾਡਾ ਲਾਂਚ ਕੀਤਾ ਸੀ ਉਹਨਾਂ ਨੇ, ਬਾਹਰ ਅਸੀਂ ਤਕਰੀਬਨ ਸਾਲ ਖੰਡ ਵੇਚਿਆ ਵਾ। ਹੁਣ ਕੋਈ ਨਿੱਜੀ ਪ੍ਰੋਬਲਮ ਆਈ ਹੈ, ਮਾੜੀ ਮੋਟੀ ਨਿੱਜੀ ਕਰਕੇ ਨਹੀਂ ਵਿਕ ਰਿਹਾ ਉੱਥੇ, ਆ ਇੱਥੇ ਵਿਕ ਰਿਹਾ ਇੰਡੀਆ ਦੇ, ਆ ਉੱਥੇ ਦੁਬਾਰਾ ਹੌਲੀ ਹੌਲੀ ਫਿਰ ਵਿਕਣ ਲੱਗ ਪਊ, ਪਰ ਹਜੇ ਨਹੀਂ। ਹਜੇ ਪ੍ਰੋਬਲਮ ਵਿੱਚ ਕੋਈ ਟੈਕਨੀਕਲ ਵਧੇਰੀਆਂ ਆ ਜਾਂਦੀਆਂ, ਪ੍ਰੋਬਲਮ ਭੇਜਣ ਦੀਆਂ ਪ੍ਰੋਬਲਮ ਬਹੁਤ ਆ ਜਾਂਦੀਆਂ, ਪਰ ਉੱਥੇ ਵਿਕਿਆ ਬਾਹਰ, ਸਾਨੂੰ ਪਤਾ ਵੀ ਲਿਆ ਉੱਥੇ ਬਾਹਰ ਲੋਕਾਂ ਨੇ ਜੀ, ਐਮਾਜ਼ੋਨ ਤੇ ਵਿਕਿਆ ਉੱਥੇ ਬਾਹਰ ਆ, ਪਰ ਹੁਣ ਕੋਈ ਟੈਕਨੀਕਲ ਪ੍ਰੋਬਲਮ ਨਹੀਂ, ਉਹਦੇ ਕਰਕੇ ਹਾਲ ਦੀ ਘੜੀ ਥੋੜਾ ਜਲਦੀ ਰੁਕਿਆ ਹੋਇਆ ਉੱਥੇ, ਇੰਡੀਆ ਵਿਕ ਰਿਹਾ ਇੱਥੇ ਜੀ, ਇੰਡੀਆ 'ਚ ਵਿਕ ਰਿਹਾ। ਜਿਹਨੇ ਖਰੀਦਣਾ ਹੈ ਉਹ ਐਮਾਜ਼ੋਨ ਤੋਂ ਵੀ ਖਰੀਦ ਸਕਦਾ, ਪਰ ਜਿਹੜਾ ਇੰਨਾ ਮਤਲਬ ਕਿ ਫੋਨ 'ਚ ਗੁੱਝਾ ਨਹੀਂ ਆ, ਬੰਦਾ ਨਹੀਂ ਲੱਭ ਸਕਦਾ ਉਹ ਚੀਜ਼ ਨੂੰ, ਜੇ ਉਹਨੇ ਪਹੁੰਚ ਕਰਨੀ ਹੈ ਉਹ ਕਿੱਦਾਂ ਆਵੇ? ਇੱਕ ਤਾਂ ਐਡਰੈਸ ਦੱਸ ਦਿਓ, ਪਰ ਜੇ ਉਹ ਨਹੀਂ ਆ ਸਕਦਾ ਫਿਰ ਵਟਸਐਪ ਦੇ ਜ਼ਰੀਏ ਜਾਂ ਹੋਰ ਕਿਹੜਾ ਤਰੀਕਾ ਜਿੱਥੋਂ ਮੰਗਾਲਵੇ ਉਹ ਇਹ ਤੁਹਾਡਾ ਤੇਲ? ਐਮਾਜ਼ੋਨ ਤੇ ਭਾਜੀ ਸਾਡੇ ਨਾ ਦੂਜੇ ਵਟਸਐਪ ਤੇ ਹੈਲੋ ਲਿਖ ਕੇ ਪਾ ਦਿਓ, ਹੈਲੋ ਲਿਖ ਕੇ ਪਾਓਗੇ ਸਾਰਾ ਕੁਝ ਮੂਹਰੇ ਆ ਜਾਊਗਾ ਜੀ, ਉੱਤੇ ਐਡਰੈਸ, ਫੋਨ ਨੰਬਰ, ਪੈਨ ਕੋਡ ਤੇ ਜਿਹੜੀ ਪੇਮੈਂਟ ਕਰੋਗੇ ਉਹਦਾ ਸਕਰੀਨਸ਼ਾਟ, ਚਾਰ ਚੀਜ਼ਾਂ ਪਾ ਦਿਓ। ਕਈ ਵਾਰੀ ਫੋਨ ਨਾ ਫੋਨ ਬਿਜੀ ਹੋ ਜਾਂਦੇ, ਫੋਨ ਅਗੜਾ ਲਾਈ ਜਾਂਦਾ, ਫੋਨ ਨਹੀਂ ਲੱਗਦਾ ਇਧਰੋਂ ਆ ਜੀ, ਭਾਈ ਤਾਂ ਸਭ ਨੂੰ ਇਹ ਗੱਲ ਕਹਿੰਦੇ ਵੀ ਫੋਨ ਨਹੀਂ ਵੀ ਲੱਗਦਾ, ਕੋਈ ਗੱਲ ਨਹੀਂ ਮੈਸੇਜ ਕਰ ਦਿਓ ਉੱਤੇ, ਮੈਸੇਜ ਉੱਤੇ ਸਾਰਾ ਕੁਝ ਲਿਖਿਆ ਵਾ, ਪਾ ਕੇ ਸਕਰੀਨਸ਼ਾਟ ਪਾ ਦਿਓ, ਐਡਰੈਸ ਪਾ ਦਿਓ, ਫੋਨ ਨੰਬਰ ਪਾ ਦਿਓ, ਪੈਨ ਕੋਡ ਪਾ ਦਿਓ, ਪਾ ਕੇ ਛੱਡ ਦਿਓ, ਅਸੀਂ ਆਪੇ ਤੁਹਾਡਾ ਤ੿ਲ ਘਰੇ ਤੁਹਾਡੇ ਪਹੁੰਚ ਜੂਗਾ। ਤਕਰੀਬਨ ਪੰਜਾਬ ਦੇ ਵਿੱਚ ਚੌਥੇ ਦਿਨ ਦਾ ਟਾਈਮ, ਤਿੰਨ ਤੋਂ ਲੈ ਕੇ ਚਾਰ ਦਿਨਾਂ ਘਰੇ ਪਹੁੰਚ ਜਾਂਦਾ ਪੰਜਾਬ ਜੀ। ਇਹ ਤੁਹਾਡੇ ਭਰੋਸੇਯੋਗਤਾ ਹੈ ਲੋਕਾਂ ਦੀ ਵੀ ਉਹ ਆਰਾਮ ਦੇ ਨਾਲ ਤਸੱਲੀ ਬਖਸ਼ ਕੰਮ ਕਰੋਗੇ ਤੁਸੀਂ? ਜੀ ਜਾਂਦਾ ਨਾ, ਡੇਲੀ ਆਰਡਰ ਆਈ ਜਾਂਦੇ, ਮਤਲਬ ਰੋਜ਼ਗਾਰ ਡੇਲੀ ਆਈ ਜਾਂਦੇ, ਆਰਡਰ ਜਾਈ ਜਾਂਦੇ ਆਈ। ਹਾਲਾਂਕਿ ਅੱਜ ਤੱਕ ਆਮ ਲੋਕ ਕਿਸੇ ਨੂੰ ਪੈਸੇ ਪਾਉਣ ਤੋਂ ਪਹਿਲਾਂ ਬਹੁਤ ਡਰਦੇ ਆ। ਹਾਂਜੀ ਹਾਂਜੀ, ਕਿਉਂਕਿ ਪਹਿਲਾਂ ਨਹੀਂ ਪੈਸੇ ਪਾਉਂਦਾ ਅਗਲਾ, ਕਹਿੰਦਾ ਸ਼ਾਇਦ ਭੇਜਣਗੇ ਨਾ ਭੇਜਣ, ਪਰ ਸਾਡਾ ਸਾਰੇ ਲੋਕਾਂ ਨੂੰ ਪਤਾ, ਸਭ ਨੂੰ ਪਤਾ ਵੀ ਜਾ ਰਿਹਾ ਵਾ ਤੇਲ, ਉਵੇਂ ਜਾ ਰਿਹਾ, ਕੁਰੀਅਰ ਕਰਾ ਰਹੇ, ਕੁਰੀਅਰ ਘਰਾਂ ਦੇ ਜਾਈ ਜਾਂਦਾ ਜੀ। ਇਹ ਤੇਲ ਜਿਹੜਾ ਤੁਹਾਡੇ ਵਾਲਾ, ਇਹ ਤੁਸੀਂ ਹੀ ਇੱਥੇ ਵੇਚਦੇ ਹੋ ਜਾਂ ਫਿਰ ਤੁਹਾਡੇ ਤੋਂ ਲੈ ਕੇ ਵੀ ਅੱਗੇ ਕੋਈ ਬ੍ਰਾਂਚ ਹੈ ਜਿਹੜੀ ਇਹਦਾ ਕੰਮ ਕਰਦੀ ਹੋਵੇ ਜਾਂ ਕੋਈ ਹੋਰ ਤੇਲ ਵੇਚਦਾ? ਨਹੀਂ, ਅਸੀਂ ਭਾਜੀ ਅੱਜ ਤੱਕ ਕਿਸੇ ਨੂੰ, ਬ੍ਰਾਂਚਾਂ ਵਾਲੇ ਬਹੁਤ ਆਉਂਦੇ ਪਰ ਅਸੀਂ ਅੱਜ ਤੱਕ ਕਿਸੇ ਨੂੰ ਬ੍ਰਾਂਚ ਆਪਦੀ ਨਹੀਂ ਦਿੱਤੀ ਹੈ, ਸਾਡੇ ਕੋਲੇ ਹੀ ਆ, ਪਰ ਸਾਡੀ ਗਰੰਟੀ ਵੀ ਸਾਡੀ ਆਪਦੀ ਸ਼ੀਸ਼ੀ ਦੀ ਆ। ਹਾਂਜੀ, ਜੇ ਸਾਡੇ ਕੋਲੇ ਆ ਸਾਡਾ ਨੰਬਰ ਹੋਊਗਾ, ਕਈ ਬੰਦੇ ਚਲੋ ਹੋਰ ਕੋਈ ਵੇਚਦਾ, ਬਹੁਤ ਵੇਚ ਰਹੇ ਅਸੀਂ, ਗੱਲ ਨਹੀਂ, ਤੁਹਾਨੂੰ ਪਤਾ ਇੱਕ ਚੀਜ਼ ਚੱਲ ਪਈ ਨਾ, ਜਦੋਂ ਬਾਅਦ ਬੜਾ ਕੁਝ ਹੋ ਜਾਂਦਾ ਵਿੱਚ, ਜਦੋਂ ਇੱਕ ਚੀਜ਼ ਵਿਕਣ ਲੱਗ ਪਈ ਉਦੋਂ ਬਾਅਦ ਬਹੁਤ ਕੁਝ ਵਿੱਚ ਵਿਕਣ ਲੱਗ ਪੈਂਦਾ ਵਾ, ਆਉਣ ਗੁਆਂਢ ਆਸੇ ਪਾਸੇ ਬੜਾ ਕੁਝ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ, ਤੁਹਾਡੀ ਨਿਗਾਹ ਤੇ ਸਟਾਰਟਿੰਗ ਹੈਗੇ ਹੈਗੇ, ਕੋਈ ਨਾ ਕੋਈ ਗੱਲ ਨਹੀਂ ਜੀ ਜੀ, ਤੇ ਸਾਡੀ ਗਰੰਟੀ ਇਹ ਚੀਜ਼ ਦੀ, ਸਾਡੀ ਆ ਡੱਬੀ ਹੋਵੇ, ਸਾਡਾ ਨੰਬਰ ਹੋਵੇ, ਹਾਂਜੀ, ਸਾਡੀ ਉਹ ਚੀਜ਼ ਦੀ ਗਰੰਟੀ ਆ। ਠੀਕ ਹੈ ਜੀ, ਫੇਰ ਤੁਸੀਂ ਗਰੰਟੀ, ਸਾਡੀ ਫੁੱਲ ਗਰੰਟੀ ਪੂਰੀ ਆ, ਲੋ ਜੇ ਕੋਈ ਹੋਰ ਕਿਸੇ ਤੋਂ ਲੈ ਜੂ ਤਾਂ ਸਾਤੋਂ ਸਾਡੀ ਗਰੰਟੀ ਤੇ ਨਹੀਂ ਫਿਰ ਉਹ ਸਾਡੀ ਚੀਜ਼ ਜੀ ਜੀ, ਸਾਡੀ ਤਾਂ ਸਾਡੇ ਵਾਲੇ ਤੇਲ ਦੀ ਗਰੰਟੀ ਆ। ਸੋ ਇਹ ਸਨ ਸਾਡੇ ਨਾਲ ਬਾਈ ਕਿੰਦਾ ਹੋਣੀ, ਅੱਜ ਮੁੱਲਾਪੁਰ ਦਾਖਾ ਪਹੁੰਚੇ ਸੀ, ਆਨੰਦ ਹਰਬਲ ਹੇਅਰ ਆਇਲ ਦੇ ਬਾਰੇ ਗੱਲਬਾਤ ਉਹਨਾਂ ਦੇ ਨਾਲ ਕੀਤੀ ਹੈ। ਇਹ ਤੇਲ ਬਾਲਾਂ ਦੇ ਲਈ ਉਹਨਾਂ ਦੇ ਵੱਲੋਂ ਬਣਾਇਆ ਗਿਆ ਹੈ, ਪਰ ਉਹਨਾਂ ਨੂੰ ਆਪਣੇ ਤੇਲ ਦੇ ਉੱਪਰ ਇੰਨਾ ਯਕੀਨ ਹੈ, 1950 ਤੋਂ ਲਗਾਤਾਰ ਇਹ ਸਿਲਸਿਲੇਵਾਰ ਤਰੀਕੇ ਦੇ ਨਾਲ ਚੱਲ ਰਿਹਾ, ਤੇਲ ਵੇਚ ਰਹੇ ਨੇ, ਅਤੇ ਉਹਨਾਂ ਨੇ ਸਪੈਸ਼ਲ ਤੌਰ 'ਤੇ ਆਪਣੀ ਪੈਕਿੰਗ ਦੇ ਉੱਪਰ ਹੀ ਲਿਖਿਆ ਹੋਇਆ ਹੈ ਕਿ ਪੈਸੇ ਵਾਪਸੀ ਦੀ ਗਰੰਟੀ ਹੈ ਜੇਕਰ ਤੁਹਾਨੂੰ ਇਸ ਤੋਂ ਤਸੱਲੀ ਬਖਸ਼ ਰਿਜ਼ਲਟ ਨਹੀਂ ਮਿਲਦੇ। ਉਹਨਾਂ ਦੇ ਆਖਰੀ ਹਰਫ ਲਵਾਂਗੇ, ਉਸ ਤੋਂ ਬਾਅਦ ਆਪਾਂ ਅਲਵਿਦਾ ਚਾਹਾਂਗੇ। ਤੇਲ ਤੁਸੀਂ ਖਰੀਦਣ ਦੇ ਲਈ ਉਹਨਾਂ ਦੇ ਨਾਲ ਵਟਸਐਪ ਦੇ ਜ਼ਰੀਏ ਜਾਂ ਹੋਰ ਤਰੀਕਿਆਂ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਹੇਠਾਂ ਚੱਲ ਰਹੇ ਨੇ, ਐਡਰੈਸ ਵੀ ਚੱਲ ਰਿਹਾ, ਇਸ ਐਡਰੈਸ 'ਤੇ ਪਹੁੰਚ ਕੇ ਤੁਸੀਂ ਆਪ ਇੱਥੋਂ ਬਾਏ ਕਰ ਸਕਦੇ ਹੋ ਜਾਂ ਫਿਰ ਤੁਸੀਂ ਨੰਬਰਾਂ ਦੇ ਜ਼ਰੀਏ ਵੀ ਪਹੁੰਚ ਕਰ ਸਕਦੇ ਹੋ। ਬਾਈ ਉਹਨਾਂ ਦੇ ਆਖਰੀ ਸ਼ਬਦ ਲੈਂਦੇ ਹਾਂ। ਬਾਈ ਆਖਰ ਦੇ ਵਿੱਚ ਦੇਖ ਰਹੀ ਆਡੀਅੰਸ ਜਿਹੜੀ ਵਿਦੇਸ਼ਾਂ ਦੇ ਵਿੱਚ ਬੈਠੀ ਹੋਈ ਹੈ, ਕਿਉਂਕਿ NRI ਚੈਨਲ ਹੈ, ਵਿਦੇਸ਼ 'ਚ ਬੈਠੇ ਲੋਕ ਵੱਡੀ ਗਿਣਤੀ 'ਚ ਦੇਖਦੇ ਨੇ, ਉਹਨਾਂ ਨੂੰ ਕੀ ਅਪੀਲ
ਕਹਿਣਾ ਚਾਹੀਦਾ ਵੀ ਲੋਕ ਖਰੀਦੋ ਬਾਹਰ ਤਾਂ ਪਹਿਲਾਂ ਜਾ ਰਿਹਾ ਦੇਖੋ ਤੇ ਪਹਿਲਾਂ ਬਹੁਤ ਜਾ ਰਿਹਾ ਬਾਹਰ ਹਾਂਜੀ ਸਾਡਾ ਬਸ ਕੀ ਅਸੀਂ ਤਾਂ ਪਹੁੰਚਦੇ ਕੋਰੀਅਰ ਰਾਹੀਂ ਬਾਹਰ ਸਾਡਾ ਪਹੁੰਚਦਾ ਜਾਂਦਾ ਤੇਲ ਹਾਂਜੀ ਜੇ ਨਹੀਂ ਚੀਜ਼ ਆਪਾਂ ਉਹਦੀ ਤਾਂ ਜ਼ਿੰਮੇਵਾਰ ਬੈਠੇ ਹਾਂ ਇੱਕ ਵਾਰੀ ਵਰਤ ਕੇ ਮੌਕਾ ਦਿਓ ਕਿ ਨਾ ਵਰਤੋ ਫਿਰ ਤੁਹਾਨੂੰ ਆਪੇ ਪਤਾ ਲੱਗ ਜੂਗਾ ਜੀ ਕੀ ਆ ਬਾਕੀ ਇੱਥੇ ਜੇ ਕਿਸੇ ਨੇ ਆਉਣਾ ਸਾਡਾ ਐਡਰੈਸ ਹੈਗਾ ਮੁੱਲਾਪੁਰ ਦਾਖਾ ਜੀ ਬੱਸ ਸਟੈਂਡ ਨਵਾਂ ਬੱਸ ਸਟੈਂਡ ਬਣਾਇਆ ਬਿਲਕੁਲ ਨਾਲ ਨਵੇਂ ਬੱਸ ਸਟੈਂਡ ਦੇ ਨਾਲ ਆ ਕੇ ਜਿਹਨੂੰ ਵੀ ਮਰਜ਼ੀ ਪੁੱਛ ਸਕਦੇ ਇੱਥੋਂ ਆ ਗਿਆ ਜੀ ਕਿੰਦਾ ਹੇਅਰ ਸਲੂਨ ਕਿਸੇ ਨੂੰ ਮਰਜ਼ੀ ਪੁੱਛ ਸਕਦੇ ਹੋ ਚਾਹੇ ਸਾਡਾ ਫੋਨ ਕਰ ਲਓ ਬੱਸ ਸਟੈਂਡ ਦੇ ਨਾਲ ਸੇਖੋ ਮਾਰਕੀਟ ਆ ਜੀ ਨਿਊ ਬੱਸ ਸਟੈਂਡ ਦੇ ਨਾਲ ਸੇਖੋ ਮਾਰਕੀਟ ਆ ਦੁਕਾਨ ਨੰਬਰ 2 ਆ ਕਿੰਦਾ ਹੇਅਰ ਸਲੂਨ ਜਿਹਨੂੰ ਆ ਕੇ ਮਰਜ਼ੀ ਪੁੱਛ ਸਕਦੇ ਹੋ ਜੀ ਜਾਂ ਆਨੰਦ ਦਾ ਤੇਲ ਵਾਲੇ ਪੁੱਛ ਸਕਦੇ ਜਾਂ ਕਿੰਦਾ ਹੇਅਰ ਸਲੂਨ ਪੁੱਛ ਸਕਦੇ ਜਿਹਨੂੰ ਆ ਕੇ ਮਰਜ਼ੀ ਜੀ ਸੋ ਇਹ ਸਨ ਬਾਈ ਕੁਲਵਿੰਦਰ ਕਿੰਦਾ ਹੋਣੀ ਜਿਹੜੇ ਕਿ ਆਨੰਦ ਹਰਬਲ ਹੇਅਰ ਆਇਲ ਵੇਚਦੇ ਨੇ ਲੰਬੇ ਸਮੇਂ ਤੋਂ ਉਹਨਾਂ ਦਾ ਲੰਬਾ ਤਜੁਰਬਾ ਹੈ ਜਿਹਦੀ ਗਵਾਹੀ ਉਹਨਾਂ ਦਾ ਲੱਗਾ ਹੋਇਆ ਪੁਰਾਣਾ ਬੋਰਡ ਵੀ ਭਰਦਾ ਹੈ ਸੋ ਤੁਸੀਂ ਇਹਨਾਂ ਦੇ ਕੋਲੋਂ ਆ ਕੇ ਤੇਲ ਲੈ ਕੇ ਤਸੱਲੀ ਬਖਸ਼ ਰਿਜ਼ਲਟ ਪ੍ਰਾਪਤ ਕਰ ਸਕਦੇ ਹੋ ਉਸਦੇ ਲਈ ਨੰਬਰ ਅਤੇ ਐਡਰੈਸ ਦੋਵੇਂ ਹੇਠਾਂ ਚੱਲ ਰਹੇ ਨੇ ਸਾਨੂੰ ਦਿਓ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ